ਵੀ ਇਹ ਬ੍ਰਹਿਮੰਡ ਕਿੰਨਾ ਵੱਡਾ ਹੈ। ਜੇ ਅਸੀਂ ਸਾਇੰਸ ਦੀ ਨਜ਼ਰ ਤੋਂ ਵੇਖਦੇ ਹਾਂ ਤੇ ਜਿਹੜੇ ਗੁਪਤ ਰਾਜ ਸੀਗੇ ਉਹਨਾਂ ਦਾ ਜ਼ਿਕਰ ਮਹਾਰਾਜ ਜਪਜੀ ਸਾਹਿਬ ਦੀ ਬਾਣੀ ਦੇ ਵਿੱਚ ਕਰਦੇ ਹਨ। ਤੇ ਜਪਜੀ ਸਾਹਿਬ ਦੀ ਬਾਣੀ ਵਿੱਚ ਵੀ ਨਾ ਗੁਰੂ ਨਾਨਕ ਦੇਵ ਸਾਹਿਬ ਜੀ ਪੂਰੇ ਬ੍ਰਹਿਮੰਡ ਦੇ ਦਰਸ਼ਨ ਕਰਾ ਦਿੰਦੇ ਨੇ। ਇੱਕ ਪ੍ਰਕਾਸ਼ ਦੀ ਕਿਰਨ ਜੇ ਸਫ਼ਰ ਤੈਅ ਕਰਨ ਤੁਰੇ ਨਾ ਪੂਰੇ ਬ੍ਰਹਿਮੰਡ ਦਾ ਇੱਕ ਪਾਸੇ ਤੋਂ ਲੈ ਕੇ ਦੂਜੇ ਪਾਸੇ ਤੱਕ, ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਬਾਣੀ ਜੋ ਜਪਜੀ ਸਾਹਿਬ ਅਸੀਂ ਰੋਜ਼ ਨਿਤਨੇਮ 'ਚ ਪੜ੍ਹਦੇ ਹਾਂ, ਉਹਦੇ 'ਚ ਮਹਾਰਾਜ ਨੇ ਬ੍ਰਹਿਮੰਡ ਕਿੰਨਾ ਵੱਡਾ ਹੈ ਉਹਦਾ ਕਿੱਥੇ ਕਿੱਥੇ ਜ਼ਿਕਰ ਕੀਤਾ ਹੈ ਔਰ ਉਹਨਾਂ ਨੇ ਕੀ ਕੁਝ ਦੱਸਿਆ ਇਸ ਬ੍ਰਹਿਮੰਡ ਬਾਰੇ। ਉਸ ਤੋਂ ਬਾਅਦ ਅਸੀਂ ਸਾਇੰਸ ਦੇ ਵਿੱਚੋਂ ਵੀ ਜਿਹੜਾ ਸਾਇੰਸ ਨੇ ਅੱਜ ਤੱਕ ਦਾ ਡੇਟਾ ਦਿੱਤਾ ਹੈ ਬ੍ਰਹਿਮੰਡ ਦੇ ਬਾਰੇ ਵੀ ਬ੍ਰਹਿਮੰਡ ਕਿੰਨਾ ਵੱਡਾ ਹੈ, ਕੀ ਕੁਛ ਬ੍ਰਹਿਮੰਡ ਬਾਰੇ ਅੱਜ ਤੱਕ ਪਤਾ ਲੱਗ ਸਕਿਆ, ਉਹ ਵੀ ਅਸੀਂ ਵਿਚਾਰਨ ਦੀ ਕੋਸ਼ਿਸ਼ ਕਰਾਂਗੇ। ਗੁਰਬਾਣੀ ਦੇ ਵਿੱਚੋਂ ਵੀ ਵੇਖਾਂਗੇ ਕਿ ਬ੍ਰਹਿਮੰਡ ਕਿੰਨਾ ਵੱਡਾ ਹੈ ਔਰ ਨਾਲ ਦੀ ਨਾਲ ਸਾਇੰਸ ਦੀ ਨਜ਼ਰ ਤੋਂ ਵੀ ਵੇਖਣ ਦੀ ਕੋਸ਼ਿਸ਼ ਕਰਾਂਗੇ ਬ੍ਰਹਿਮੰਡ ਕਿੰਨਾ ਵੱਡਾ ਹੈ। ਅੱਜ ਦੀ ਇਸ ਕਥਾ ਦੀ ਵੀਡੀਓ ਤੋਂ ਬਾਅਦ ਜੇ ਤੁਸੀਂ ਪੂਰੀ ਇਹ ਵੀਡੀਓ ਵੇਖ ਲੈਂਦੇ ਹੋ ਤੇ ਤੁਹਾਡਾ ਇਸ ਧਰਤੀ ਦੇ ਪ੍ਰਤੀ ਜਾਂ ਇਸ ਆਕਾਸ਼ ਦੇ ਪ੍ਰਤੀ ਜਾਂ ਪੂਰੇ ਬ੍ਰਹਿਮੰਡ ਦੇ ਪ੍ਰਤੀ ਜਿਹੜਾ ਤੁਹਾਡਾ ਨਜ਼ਰੀਆ ਨਾ ਸੋਚਣ ਦਾ, ਵੇਖਣ ਦਾ, ਉਹ ਬਿਲਕੁਲ ਬਦਲ ਜਾਏਗਾ। ਔਰ ਜਦੋਂ ਤੁਸੀਂ ਨਿਤਨੇਮ ਕਰੋਗੇ ਜਾਂ ਜਪਜੀ ਸਾਹਿਬ ਦੀ ਬਾਣੀ ਨੂੰ ਪੜ੍ਹੋਗੇ ਤੇ ਅੱਗੇ ਤੋਂ ਜਦੋਂ ਤੁਸੀਂ ਇਹ ਬਚਨ ਮਹਾਰਾਜ ਦੇ ਪੜ੍ਹੋਗੇ ਤੇ ਤੁਹਾਨੂੰ ਜਿਹੜਾ ਇਹ ਧਰਤੀ ਹੈ ਜਾਂ ਇਹ ਜੋ ਆਕਾਸ਼ ਹੈ, ਜੋ ਕੁਝ ਸਾਨੂੰ ਇਹਨਾਂ ਅੱਖਾਂ ਨਾਲ ਦਿਸਦਾ ਹੈ, ਇਹਨੂੰ ਵੇਖਣ ਦੀ ਵੀ ਸਾਡੀ ਸੋਚ, ਸਾਡੀ ਨਜ਼ਰ ਜਿਹੜੀ ਆ ਉਹ ਬਦਲ ਜਾਏਗੀ। ਕਿ ਕਦੀ ਅਸੀਂ ਸੋਚਿਆ ਕਿ ਜਿਸ ਧਰਤੀ ਦੇ ਉੱਤੇ ਅਸੀਂ ਰਹਿੰਦੇ ਹਾਂ, ਇਹ ਧਰਤੀ ਦੀ ਪੂਰੇ ਬ੍ਰਹਿਮੰਡ ਦੇ ਵਿੱਚ ਕਿੱਡੀ ਕੁ ਵੱਡੀ ਹੈਸੀਅਤ ਹੈ। ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਅੱਜ ਤੋਂ ਕਈ ਸਦੀਆਂ ਪਹਿਲਾਂ ਜਿਹੜੇ ਬਚਨ ਕੀਤੇ ਇਸ ਬ੍ਰਹਿਮੰਡ ਦੇ ਬਾਰੇ, ਉਹਨਾਂ ਨੇ ਆਪਣੀ ਦਿਵ ਦ੍ਰਿਸ਼ਟੀ ਨਾਲ, ਆਪਣੀ ਆਤਮਿਕ ਸ਼ਕਤੀ ਦੇ ਨਾਲ ਉਹਨਾਂ ਨੇ ਬ੍ਰਹਿਮੰਡ ਨੂੰ ਜੋ ਵੇਖਿਆ ਉਹ ਬਾਣੀ ਦੇ ਵਿੱਚ ਆਪ ਜੀ ਨੇ ਉਹਨੂੰ ਬਿਆਨ ਕੀਤਾ। ਹੁਣ ਕਈ ਵਾਰੀ ਨਾ ਕਈ ਸੱਜਣ ਇਹ ਗੱਲ ਕਰ ਦਿੰਦੇ ਨੇ ਜਾਂ ਕਹਿੰਦੇ ਨੇ ਬਈ ਤੁਸੀਂ ਬਾਰ-ਬਾਰ ਇਹ ਕਹਿੰਦੇ ਹੋ ਬਈ ਸਾਇੰਸ ਨੇ ਜਿਹੜੀਆਂ ਹੁਣ ਖੋਜਾਂ ਕੀਤੀਆਂ ਨੇ ਉਹ ਗੁਰੂ ਸਾਹਿਬ ਜੀ ਨੇ ਤੇ ਪਹਿਲਾਂ ਹੀ ਬਾਣੀ 'ਚ ਦੱਸੀਆਂ ਹੋਈਆਂ ਨੇ। ਪਰ ਸਾਧ ਸੰਗਤ ਜੀ, ਜਿਹੜੇ ਸਮਿਆਂ 'ਚ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਬ੍ਰਹਿਮੰਡ ਦੀ ਗੱਲ ਕੀਤੀ ਜਾਂ ਬ੍ਰਹਿਮੰਡ ਦੀ ਰਚਨਾ ਦੀ ਗੱਲ ਕੀਤੀ, ਜੋ ਸਾਇੰਸ ਨੇ ਅੱਜ ਖੋਜਾਂ ਕੀਤੀਆਂ ਨੇ, ਇਹ ਉਹਨਾਂ ਸਮਿਆਂ 'ਚ ਕੀਤੀ ਜਦੋਂ ਸਾਡੇ ਇਸ ਦੇਸ਼ ਦੇ ਅੰਦਰ ਇਸ ਬ੍ਰਹਿਮੰਡ ਦਾ ਜਿਹੜਾ ਮੁੱਖ ਕੇਂਦਰ ਹੈ ਉਹ ਧਰਤੀ ਨੂੰ ਸਮਝਿਆ ਜਾਂਦਾ ਸੀ। ਔਰ ਜੇ ਤੁਸੀਂ ਯੂਰਪ ਦੀ ਗੱਲ ਕਰ ਲਓ, ਯੂਨਾਨ ਦੀ ਗੱਲ ਕਰ ਲਓ, ਤੇ ਉਹਨਾਂ ਟਾਈਮਾਂ 'ਚ ਵੱਧ ਤੋਂ ਵੱਧ ਕੀ ਸੀ ਵੀ ਜਿਵੇਂ ਗਲੈਲੀਓਵਾਦਕ ਨੇ ਜਦੋਂ ਇਹ ਚੀਜ਼ਾਂ ਸਾਹਮਣੇ ਲੈ ਕੇ ਆਂਦੀਆਂ 15ਵੀਂ ਸਦੀ ਦੇ ਵਿੱਚ ਜਾਂ 16ਵੀਂ ਸਦੀ ਦੇ ਵਿੱਚ, ਥੋੜ੍ਹਾ ਜਦੋਂ ਹੋਰ ਅੱਗੇ ਖੋਜਾਂ ਵਧੀਆਂ, ਗਿਆਨ ਵਧਿਆ, ਤੇ ਉੱਥੇ ਇਹ ਸਮਝਿਆ ਜਾਂਦਾ ਸੀ ਬਈ ਜਿਹੜਾ ਸੂਰਜ ਹੈ ਉਹ ਸਾਡੇ ਬ੍ਰਹਿਮੰਡ ਦਾ ਕੇਂਦਰ ਹੈ। ਇਹ ਤੇ ਬਾਅਦ ਵਿੱਚ ਹੌਲੀ ਹੌਲੀ ਚੀਜ਼ਾਂ ਸਾਹਮਣੇ ਆਈਆਂ ਨਾ ਵੀ ਨਾ ਇਹ ਧਰਤੀ ਬ੍ਰਹਿਮੰਡ ਦਾ ਕੇਂਦਰ ਹੈ, ਨਾ ਸੂਰਜ ਇਸ ਬ੍ਰਹਿਮੰਡ ਦਾ ਕੇਂਦਰ ਹੈ। ਤੇ ਗੁਰੂ ਨਾਨਕ ਦੇਵ ਸਾਹਿਬ ਉਹਨਾਂ ਸਮਿਆਂ ਦੇ ਵਿੱਚ ਮਹਾਰਾਜ ਇੱਥੇ ਇਹ ਹੋਕਾ ਦੇ ਕੇ ਕਹਿੰਦੇ ਨੇ ਕਿ ਪਾਤਾਲਾਂ ਪਾਤਾਲ, ਲੱਖ ਆਗਾਸਾਂ ਆਗਾਸ, ਜਦੋਂ ਜਿੰਨੇ ਵੀ ਇਸਲਾਮ ਨੂੰ ਮੰਨਣ ਵਾਲੇ ਦੇਸ਼ ਸਨ ਉਹਨਾਂ 'ਚ ਵੀ 7 ਪਤਾਲ ਤੇ 7 ਆਕਾਸ਼ ਜਿਹੜੇ ਨੇ ਉਹ ਕਹੇ ਜਾਂਦੇ ਸਨ। ਗੁਰੂ ਨਾਨਕ ਦੇਵ ਸਾਹਿਬ ਜੀ ਨੇ ਉਹਨਾਂ ਸਮਿਆਂ ਦੇ ਵਿੱਚ ਇਹ ਬਚਨ ਕੀਤੇ ਵੀ ਲੱਖਾਂ ਹੀ ਸੂਰਜ, ਤਾਰੇ, ਚੰਦਰਮਾ ਨੇ ਔਰ ਇਸ ਪਾਰਾਵਾਰ ਦਾ ਕੋਈ ਅੰਤ ਨਹੀਂ। ਜਿਹੜੇ ਸਮਿਆਂ ਦੇ ਅੰਦਰ ਇਹ ਸਮਝਿਆ ਜਾਂਦਾ ਸੀ ਕਿ ਜਿਹੜੀ ਸਾਡੀ ਧਰਤੀ ਹੈ ਨਾ ਉਹਨੂੰ ਕਿਸੇ ਬਲਦ ਨੇ ਸਿੰਘਾਂ ਦੇ ਉੱਤੇ ਚੁੱਕਿਆ ਹੋਇਆ ਹੈ, ਕਿਉਂਕਿ ਗੁਰੂ ਸਾਹਿਬ ਜੀ ਦੇ ਸਮੇਂ ਤੇ ਇਸੇ ਤਰ੍ਹਾਂ ਦੀਆਂ ਗੱਲਾਂ ਜਾਂ ਇਸ ਤਰ੍ਹਾਂ ਦੀ ਮਨੌਤਾਂ ਜਿਹੜੀਆਂ ਨੇ ਉਹ ਚੱਲਦੀਆਂ ਸਨ। ਸਮਾਜ ਦੇ ਵਿੱਚ ਲੋਕ ਇਹੀ ਮੰਨਦੇ ਸੀ ਕਿ ਉਹਨਾਂ ਸਮਿਆਂ 'ਚ ਸਾਡੇ ਦੇਸ਼ ਵਿੱਚ ਵੀ ਜਿਹੜੀ ਧਰਤੀ ਹੈ ਇਹਨੂੰ ਇੱਕ ਬਲਦ ਨੇ ਸਿੰਘਾਂ ਤੇ ਚੁੱਕਿਆ ਹੋਇਆ, ਔਰ ਜਦੋਂ ਸਿੰਘ ਬਦਲਦਾ ਉਦੋਂ ਫਿਰ ਧਰਤੀ ਤੇ ਜਿਹੜੀ ਹਿੱਲ-ਜੁਲ ਹੁੰਦੀ ਹੈ ਤੇ ਉਦੋਂ ਭੁਚਾਲ ਆਉਂਦਾ ਹੈ। ਅੱਜ ਤੇ ਜਿਹੜੇ 2 ਅੱਖਰ ਵੱਧ ਪੜ ਜਾਂਦੇ ਨੇ ਉਹ ਝੱਟ ਕਹਿ ਦਿੰਦੇ ਨੇ ਜੀ ਨਹੀਂ ਤੁਸੀਂ ਇਹ ਬਾਰ-ਬਾਰ ਕਿਉਂ ਕਹਿੰਦੇ ਹੋ, ਕੋਈ ਵੱਡੀ ਗੱਲ ਥੋੜ੍ਹਾ ਹੈ। ਤੁਸੀਂ ਇਹ ਗੱਲ ਤਾਂ ਤੁਹਾਨੂੰ ਛੋਟੀ ਲੱਗਦੀ ਹੈ ਕਿਉਂਕਿ ਅੱਜ ਸਾਇੰਸ ਨੇ ਬਹੁਤ ਕੁਝ ਦੱਸ ਦਿੱਤਾ, ਪਰ 500 ਸਾਲ ਪਹਿਲਾਂ ਤੇ ਕੁਝ ਵੀ ਨਹੀਂ ਸੀ। ਉਦੋਂ ਤੇ ਸਾਡੇ ਦੇਸ਼ ਦੇ ਅੰਦਰ ਜਿਹੜਾ ਉਹ ਧਰਤੀ ਨੂੰ ਹੀ ਬ੍ਰਹਿਮੰਡ ਦਾ ਕੇਂਦਰ ਮੰਨਿਆ ਜਾਂਦਾ ਸੀ।
ਹੁਣ ਉਹਨਾਂ ਸਮਿਆਂ ਦੇ ਵਿੱਚ ਲੱਖਾਂ ਕਰੋੜਾਂ ਧਰਤੀਆਂ ਦੀ ਗੱਲ ਕਰਨੀ ਜਾਂ ਬ੍ਰਹਿਮੰਡ ਦੀ ਰਚਨਾ ਦੀ ਗੱਲ ਕਰਨੀ ਜਾਂ ਪੂਰੇ ਬ੍ਰਹਿਮੰਡ ਦੇ ਵਿਸਥਾਰ ਦੀ ਗੱਲ ਕਰਨੀ ਵੀ ਇਹਦਾ ਕੋਈ ਅੰਤ ਨਹੀਂ ਪਾਇਆ ਜਾ ਸਕਦਾ। ਇਹ ਆਪਣੇ ਆਪ ਦੇ ਵਿੱਚ ਇੱਕ ਬੜੀ ਮਹਾਨ ਔਰ ਵੱਡੇ ਬਚਨ ਸਨ ਗੁਰੂ ਸਾਹਿਬ ਜੀ ਦੇ। ਇੱਕ ਆਪਣੇ ਆਪ ਵਿੱਚ ਇੱਕ ਵਿਗਿਆਨਿਕ ਬਚਨ ਹੀ ਸਨ ਜੋ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਉਹਨਾਂ ਸਮਿਆਂ ਦੇ ਵਿੱਚ ਜਿਹੜਾ ਸੰਦੇਸ਼ ਸਾਨੂੰ ਦਿੱਤਾ, ਕਿਉਂਕਿ ਇਹ 500 ਸਾਲ ਪਹਿਲਾਂ ਕਹੇ ਸੀ ਜਦੋਂ ਇਹ ਖੋਜਾਂ ਹਜੇ ਕੁਝ ਵੀ ਨਹੀਂ ਸਨ ਆਈਆਂ। ਇਸ ਕਰਕੇ ਸਾਨੂੰ ਕਈ ਵਾਰੀ ਨਾ ਇਹ ਗੱਲਾਂ ਬੜੀਆਂ ਛੋਟੀਆਂ ਲੱਗਦੀਆਂ ਨੇ ਕਿਉਂਕਿ ਅਸੀਂ ਅੱਜ ਵਿੱਚ ਗੱਲ ਕਰ ਰਹੇ ਹਾਂ, ਪਰ ਜਦੋਂ ਤੁਸੀਂ 500 ਸਾਲ ਪਿੱਛੇ ਜਾ ਕੇ ਵੇਖੋਗੇ ਉਦੋਂ ਮਨੁੱਖ ਨੇ ਕਿੰਨੀ ਕੁ ਤਰੱਕੀ ਕੀਤੀ ਸੀ। ਸੋ ਗੁਰੂ ਨਾਨਕ ਦੇਵ ਸਾਹਿਬ ਜੀ ਦੀ ਬਾਣੀ ਤੁਸੀਂ ਜਪਜੀ ਸਾਹਿਬ ਰੋਜ਼ ਪੜ੍ਹਦੇ ਹੋ, ਤੇ ਜਪਜੀ ਸਾਹਿਬ ਦੀ ਬਾਣੀ ਵਿੱਚ ਵੀ ਨਾ ਗੁਰੂ ਨਾਨਕ ਦੇਵ ਸਾਹਿਬ ਜੀ ਪੂਰੇ ਬ੍ਰਹਿਮੰਡ ਦੇ ਦਰਸ਼ਨ ਕਰਾ ਦਿੰਦੇ ਨੇ। ਚਾਹੇ ਉਹਨਾਂ ਦੇ ਹੁਕਮ ਦੇ ਬਚਨ ਅਸੀਂ ਪੜ੍ਹਦੇ ਹਾਂ ਵੀ ਹੁਕਮੀ ਹੋਵਣ ਆਕਾਰ ਹੁਕਮ ਨਾ ਕਹਿਆ ਜਾਈ, ਉਹਦੇ ਵਿੱਚ ਮਹਾਰਾਜ ਪੂਰੇ ਬ੍ਰਹਿਮੰਡ ਦੀ ਗੱਲ ਕਰਦੇ ਨੇ। ਸੁਣਿਆ ਦੀਪ ਲੋ ਪਾਤਾਲ, ਭਾਵੇਂ ਉਹਨਾਂ ਨੇ ਸੁਣਨ ਦੀ ਵਡਿਆਈ ਕੀਤੀ ਹੈ, ਇੱਥੇ ਵੀ ਮਹਾਰਾਜ ਨੇ ਬਹੁਤ ਸਾਰੇ ਦੀਪ ਤੇ ਪਾਤਾਲਾਂ ਦਾ ਜ਼ਿਕਰ ਕੀਤਾ। ਜਾਂ ਫਿਰ ਮੰਨੈ ਸਗਲ ਭਵਨ ਕੀ ਸੁਧ, ਵੀ ਰੱਬ ਦਾ ਨਾਮ ਜਪਣ ਕਰਕੇ ਕਿੰਨੇ ਹੀ ਬੇਅੰਤ ਭਵਨਾਂ ਦੀ ਸੋਝੀ ਹੋ ਜਾਂਦੀ ਹੈ, ਉਹਦਾ ਵੀ ਮਹਾਰਾਜ ਜ਼ਿਕਰ ਕਰਦੇ ਨੇ। ਜਾਂ ਗੁਰੂ ਨਾਨਕ ਦੇਵ ਸਾਹਿਬ ਇਹ ਵੀ ਜ਼ਿਕਰ ਕਰਦੇ ਨੇ, ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰੱਖਿਆ ਜਿਨ ਸੂਤ, ਬਈ ਇਸ ਧਰਤੀ ਨੂੰ ਕਿਸੇ ਧੌਲੇ ਬਲਦ ਨੇ ਨਹੀਂ ਚੁੱਕਿਆ ਹੋਇਆ ਆਪਣੇ ਸਿੰਘਾਂ ਦੇ ਉੱਤੇ। ਇੱਥੇ ਮਹਾਰਾਜ ਨੇ ਧਰਮ ਰੂਪੀ ਬਲਦ ਦੀ ਗੱਲ ਕੀਤੀ ਹੈ ਵੀ ਕਿਵੇਂ ਉਹਨੇ ਧਰਤੀ ਨੂੰ ਸੰਭਾਲਿਆ ਹੋਇਆ। ਸੋ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਜਪਜੀ ਸਾਹਿਬ ਵਿੱਚ ਹੋਰ ਵੀ ਬੜੇ ਗਹਿਰੇ ਬਚਨ ਨੇ ਜੋ ਉਹਨਾਂ ਨੇ ਬ੍ਰਹਿਮੰਡ ਦੇ ਜਿਹੜੇ ਗੁਪਤ ਰਾਜ ਸੀਗੇ ਉਹਨਾਂ ਦਾ ਜ਼ਿਕਰ ਮਹਾਰਾਜ ਜਪਜੀ ਸਾਹਿਬ ਦੀ ਬਾਣੀ ਦੇ ਵਿੱਚ ਕਰਦੇ ਹਨ। ਜਾਂ ਫਿਰ ਤੁਸੀਂ ਇਹ ਵੀ ਪੜ੍ਹਦੇ ਹੋ ਨਾ, ਧਰਤੀ ਹੋਰ ਪਰੈ ਹੋਰ, ਵੀ ਅੱਗੇ ਹੋਰ ਧਰਤੀਆਂ ਨੇ, ਕਿਉਂਕਿ ਸਾਡੇ ਦੇਸ਼ ਵਿੱਚ ਨਾ ਇਹ ਸਮਝਿਆ ਜਾਂਦਾ ਸੀ ਵੀ ਜਿਹੜੀ ਸਾਡੀ ਧਰਤੀ ਹੈ ਨਾ, ਉਹਨਾਂ ਸਮਿਆਂ 'ਚ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਸਮੇਂ 'ਚ ਵੀ ਇੱਕ ਨਾ ਬਲਦ ਨੇ ਆਪਣੇ ਸਿੰਗਾਂ ਦੇ ਉੱਤੇ ਚੁੱਕਿਆ ਹੋਇਆ। ਜਦੋਂ ਬਲਦ ਥੱਕ ਜਾਂਦਾ ਹੈ ਕਈ ਵਾਰੀ ਉਹ ਇੱਕ ਸਿੰਗ ਤੋਂ ਧਰਤੀ ਨੂੰ ਦੂਜੇ ਸਿੰਗ ਤੇ ਕਰ ਲੈਂਦਾ, ਔਰ ਜਦੋਂ ਉਹ ਫਿਰ ਸਿੰਗ ਬਦਲਦਾ ਹੈ ਉਹ ਹਿਲਜੁਲ ਹੁੰਦੀ ਹੈ ਤੇ ਉਹਦੇ ਨਾਲ ਭੁਚਾਲ ਆਉਂਦਾ ਹੈ, ਇਹ ਮੰਨਿਆ ਜਾਂਦਾ ਸੀ। ਤੇ ਗੁਰੂ ਨਾਨਕ ਦੇਵ ਸਾਹਿਬ ਦਾ ਆਪਣੇ ਆਪ ਵਿੱਚ ਇਹ ਕਿੱਡਾ ਮਹਾਨ, ਜੇ ਆਪਾਂ ਵਿਗਿਆਨ ਦੇ ਪੱਖ ਤੋਂ ਵੀ ਵੇਖੀਏ ਤੇ ਕਿੱਡਾ ਮਹਾਨ ਉਸ ਟਾਈਮ ਦਾ ਆਪਣੇ ਆਪ ਵਿੱਚ ਇੱਕ ਖੋਜ ਭਰਪੂਰ ਬਚਨ ਸੀ। ਫਿਰ ਮਹਾਰਾਜ ਨੇ ਵੀ ਆਖਿਆ, ਧਰਤੀ ਹੋਰ ਪਰੈ ਹੋਰ, ਤਿਸ ਤੇ ਭਾਰ ਤਲੈ ਕਵਣ ਜੋਰ। ਮਹਾਰਾਜ ਨੇ ਸਵਾਲ ਕੀਤਾ ਵੀ ਜੇ ਤੁਸੀਂ ਕਹਿੰਦੇ ਹੋ ਵੀ ਇੱਕ ਬਲਦ ਨੇ ਧਰਤੀ ਨੂੰ ਆਪਣੇ ਸਿੰਗਾਂ ਤੇ ਚੁੱਕਿਆ ਹੋਇਆ ਹੈ, ਫਿਰ ਮੈਨੂੰ ਇਸ ਗੱਲ ਦਾ ਜਵਾਬ ਦੇ ਦਿਓ ਵੀ ਇੱਥੇ ਤੇ ਅਨੇਕਾਂ ਹੀ ਧਰਤੀਆਂ ਨੇ, ਬੇਅੰਤ ਧਰਤੀਆਂ ਨੇ। ਧਰਤੀ ਹੋਰ ਪਰੈ ਹੋਰ, ਤਿਸ ਤੇ ਭਾਰ ਤਲੈ ਕਵਣ ਜੋਰ। ਫਿਰ ਉਹ ਕਿਹੜੀ ਧਰਤੀ ਦੇ ਉੱਤੇ ਖੜਾ ਹੋਇਆ, ਉਹ ਫਿਰ ਉਹਨਾਂ ਧਰਤੀਆਂ ਨੂੰ ਕਿੰਨੇ ਚੁੱਕਿਆ ਹੋਇਆ, ਕਿੰਨੇ ਸੰਭਾਲਿਆ ਹੋਇਆ। ਹੁਣ ਤੇ ਸਾਇੰਸ ਨੇ ਵੀ ਇਹ ਦੱਸਤਾ ਨਾ, ਐਕਸੋਪਲੈਨਟਸ ਜਿਹੜੇ ਹੁਣ ਤੱਕ ਸਾਇੰਸ ਨੇ ਲੱਭੇ ਨੇ ਗ੍ਰਹਿ, 5500 ਇਸ ਤਰ੍ਹਾਂ ਦੇ ਗ੍ਰਹਿ ਹੁਣ ਤੱਕ ਲੱਭੇ ਜਾ ਚੁੱਕੇ ਨੇ, ਖੋਜੇ ਜਾ ਚੁੱਕੇ ਨੇ, ਜਿਹੜੇ ਹੋਰ ਕਿਸੇ ਤਾਰੇ ਦੀ ਪਰਿਕਰਮਾ ਕਰ ਰਹੇ ਨੇ। ਕੱਲੀ ਸਾਡੀ ਧਰਤੀ ਹੀ ਸੂਰਜ ਦੀ ਪਰਿਕਰਮਾ ਨਹੀਂ ਕਰ ਰਹੀ, ਹਜੇ ਤੇ 5500 ਹੀ ਲੱਭੇ ਨੇ, ਬਾਕੀ ਤੇ ਕੋਈ ਗਿਣਤੀ ਹੀ ਨਹੀਂ ਇਸ ਬ੍ਰਹਿਮੰਡ ਦੇ ਵਿੱਚ ਵੀ ਕਿੰਨੀਆਂ ਧਰਤੀਆਂ ਨੇ। ਤਾਂ ਹੀ ਮਹਾਰਾਜ ਨੇ ਕਿਹਾ, ਧਰਤੀ ਹੋਰ ਪਰੈ ਹੋਰ, ਤਿਸ ਤੇ ਭਾਰ ਤਲੈ ਕਵਣ ਜੋਰ। ਅਸੀਂ ਵਿਚਾਰ ਕਰ ਰਹੇ ਹਾਂ ਵੀ ਇਹ ਬ੍ਰਹਿਮੰਡ ਕਿੰਨਾ ਵੱਡਾ ਹੈ, ਕਿ ਇਹ ਕੱਲੀ ਧਰਤੀ ਹੋਈ ਹੈ, ਕਿ ਕੱਲਾ ਇਹ ਸੂਰਜ ਜੋ ਅਸੀਂ ਵੇਖਦੇ ਹਾਂ ਇਹੀ ਹੈ, ਜਾਂ ਚੰਦਰਮਾ ਜੋ ਸਾਡੀ ਧਰਤੀ ਦੇ ਦੁਆਲੇ ਚੱਕਰ ਲਾ ਰਿਹਾ ਕੱਲਾ ਚੰਦਰਮਾ ਹੀ ਹੈ, ਜਾਂ ਰਾਤ ਨੂੰ ਜਿਹੜੇ ਅਸੀਂ ਆਕਾਸ਼ ਵਿੱਚ ਤਾਰੇ ਦੇਖਦੇ ਹਾਂ ਬਸ ਇੱਥੋਂ ਤੱਕ ਹੀ ਬ੍ਰਹਿਮੰਡ ਹੈ। ਗੁਰੂ ਨਾਨਕ ਦੇਵ ਸਾਹਿਬ ਦਾ ਬਚਨ ਕਦੀ ਵਿਚਾਰਿਓ, ਜਦੋਂ ਅੱਗੇ ਤੋਂ ਜਪਜੀ ਸਾਹਿਬ ਦਾ ਪਾਠ ਕਰੋਗੇ, ਸੰਖ ਨਾਮ ਅਸੰਖ ਥਾਮ, ਅਗੰਮ ਅਗੰਮ ਅਸੰਖ ਲੋ। ਅਸੰਖ ਦਾ ਭਾਵ ਵੀ ਕੋਈ ਗਿਣਤੀ ਮਿੰਤੀ ਹੋਈ ਨਹੀਂ ਹੋ ਸਕਦੀ। ਉਹਨਾਂ ਸਮਿਆਂ ਦੇ ਵਿੱਚ ਸੰਖ ਆਪਣੇ ਆਪ ਵਿੱਚ ਗਿਣਤੀ ਦਾ ਸਭ ਤੋਂ ਵੱਡਾ ਸ਼ਬਦ ਸੀ, ਤੇ ਗੁਰੂ ਨਾਨਕ ਦੇਵ ਸਾਹਿਬ ਨੇ ਉਹਦੇ ਅੱਗੇ ਐੜਾ ਲਾ ਦਿੱਤਾ। ਕਹਿੰਦੇ ਅਸੰਖ ਨਾਮ ਅਸੰਖ ਥਾਮ, ਅਨੇਕਾਂ ਇਸ ਤਰ੍ਹਾਂ ਦੀਆਂ ਬ੍ਰਹਿਮੰਡ ਵਿੱਚ ਥਾਵਾਂ ਨੇ ਜਿੱਥੋਂ ਤੱਕ ਬੰਦੇ ਦੀ ਪਹੁੰਚ ਹੀ ਨਹੀਂ ਹੋ ਸਕਦੀ। ਸੰਖ ਨਾਮ ਸੰਖ ਥਾਮ, ਅਗੰਮ ਅਗੰਮ ਅਸੰਖ ਲੋ।
ਇਸ ਤਰ੍ਹਾਂ ਦੇ ਪਤਾ ਨਹੀਂ ਕਿੰਨੇ ਕੁ ਲੋਕ ਨੇ ਇਸ ਬ੍ਰਹਿਮੰਡ ਦੇ ਵਿੱਚ, ਜਿਨ੍ਹਾਂ ਦੀ ਕੋਈ ਗਿਣਤੀ ਮਿੰਤੀ ਨਹੀਂ ਔਰ ਜਿੱਥੇ ਤੱਕ ਬੰਦੇ ਦੀ ਪਹੁੰਚ ਨਹੀਂ ਹੋ ਸਕਦੀ। ਗੁਰੂ ਸਾਹਿਬ ਜੀ ਨੇ ਬੜੇ ਕਮਾਲ ਦਾ ਬਚਨ ਕਰ ਦਿੱਤਾ ਔਰ ਬੜਾ ਗਹਿਰਾ ਬਚਨ। ਹੁਣ ਜੇ ਅਸੀਂ ਥੋੜਾ ਸਾਇੰਸ ਦੇ ਪੱਖ ਤੋਂ ਵੀ ਵੇਖੀਏ ਤੇ ਸਾਇੰਸ ਨੇ ਹੁਣ ਤੱਕ ਜਿਹੜੀ ਇਸ ਬ੍ਰਹਿਮੰਡ ਦੇ ਬਾਰੇ ਖੋਜ ਕੀਤੀ ਹੈ ਵੀ ਇਹ ਬ੍ਰਹਿਮੰਡ ਕਿੰਨਾ ਵੱਡਾ ਹੈ, ਜੇ ਅਸੀਂ ਸਾਇੰਸ ਦੀ ਨਜ਼ਰ ਤੋਂ ਵੇਖਦੇ ਹਾਂ, ਕਿਉਂਕਿ ਜਦੋਂ ਸਪੇਸ ਵਿੱਚ ਜਿਹੜੀ ਦੂਰੀ ਮਾਪੀ ਜਾਂਦੀ ਹੈ ਨਾ, ਉਹ ਲਾਈਟ ਈਅਰ ਵਿੱਚ ਮਾਪੀ ਜਾਂਦੀ ਹੈ, ਪ੍ਰਕਾਸ਼ ਵਰਸ਼ ਵਿੱਚ। ਵੀ ਜਿਵੇਂ ਇੱਕ ਪ੍ਰਕਾਸ਼ ਦੀ ਕਿਰਨ ਇੱਕ ਜਗ੍ਹਾ ਤੋਂ ਲੈ ਕੇ ਦੂਜੀ ਜਗ੍ਹਾ ਤੱਕ ਜਿੰਨਾ ਸਫ਼ਰ ਤੈਅ ਕਰਦੀ ਹੈ ਇੱਕ ਸਾਲ ਦੇ ਅੰਦਰ, ਇੱਕ ਲਾਈਟ ਈਅਰ, ਇੱਕ ਪ੍ਰਕਾਸ਼ ਦੀ ਕਿਰਨ ਇੱਕ ਸਾਲ ਅੰਦਰ ਇੱਕ ਜਗ੍ਹਾ ਤੋਂ ਲੈ ਕੇ ਦੂਜੀ ਜਗ੍ਹਾ ਤੱਕ ਜਿੰਨਾ ਸਫ਼ਰ ਕਰਦੀ ਹੈ ਉਹਨੂੰ ਕਿਹਾ ਜਾਂਦਾ ਲਾਈਟ ਈਅਰ। ਸਾਇੰਸ ਕਹਿੰਦੀ ਹੈ ਵੀ ਇੱਕ ਜਿਹੜੀ ਪ੍ਰਕਾਸ਼ ਦੀ ਕਿਰਨ ਹੈ ਨਾ, ਚਾਨਣ ਦੀ ਕਿਰਨ, ਇੱਕ ਸੈਕਿੰਡ ਦੇ ਅੰਦਰ 3 ਲੱਖ ਕਿਲੋਮੀਟਰ ਦਾ ਸਫ਼ਰ ਤੈਅ ਕਰਦੀ ਹੈ ਪ੍ਰਕਾਸ਼ ਦੀ ਕਿਰਨ। ਤੇ ਹੁਣ ਤੁਸੀਂ ਹਿਸਾਬ ਲਾਓ ਵੀ ਜੀ ਇੱਕ ਸੈਕਿੰਡ 'ਚ ਹੀ ਪ੍ਰਕਾਸ਼ ਦੀ ਕਿਰਨ 3 ਲੱਖ ਕਿਲੋਮੀਟਰ ਕੱਢ ਦਿੰਦੀ ਹੈ, ਤੇ ਫਿਰ ਉਹ ਇੱਕ ਸਾਲ ਦੇ ਵਿੱਚ ਕਿੰਨਾ ਸਫ਼ਰ ਤੈਅ ਕਰਦੀ ਹੋਏਗੀ। ਇੱਕ ਸਾਲ ਦੇ ਵਿੱਚ ਸਾਇੰਸ ਕਹਿੰਦੀ ਹੈ ਵੀ 9.46 ਟ੍ਰਿਲੀਅਨ ਕਿਲੋਮੀਟਰ ਜੋ ਹੈ ਇੱਕ ਪ੍ਰਕਾਸ਼ ਦੀ ਕਿਰਨ ਜਿਹੜਾ ਉਹ ਸਫ਼ਰ ਕਰਦੀ ਹੈ। ਤੇ ਇਹ ਜਿਹੜੀ ਦੂਰੀ ਬਣ ਗਈ ਨਾ ਇੱਕ ਸਾਲ ਦੇ ਅੰਦਰ, ਹੁਣ ਟ੍ਰਿਲੀਅਨ ਦੇ ਵਿੱਚ ਗੱਲ ਚਲੀ ਗਈ, ਅਰਬਾਂ ਖਰਬਾਂ ਤੋਂ ਵੀ ਉੱਪਰ ਦੀ ਗੱਲ ਹੋ ਗਈ। ਇੰਨਾ ਸਫ਼ਰ ਤੈਅ ਕਰਦੀ ਆ ਪ੍ਰਕਾਸ਼ ਦੀ ਕਿਰਨ ਇੱਕ ਸਾਲ ਦੇ ਅੰਦਰ। ਤੇ ਜਿਹੜੀ ਸਾਡੀ ਗਲੈਕਸੀ ਹੈ ਨਾ, ਕੱਲੀ ਸਾਡੀ ਗਲੈਕਸੀ ਜਿਹਨੂੰ ਅਸੀਂ ਮਿਲਕੀ ਵੇ ਕਹਿੰਦੇ ਆ, ਇਹ ਜਿਹੜੀ ਹੈ ਨਾ ਇਹ 1 ਲੱਖ ਲਾਈਟ ਈਅਰ ਦੇ ਵਿੱਚ ਫੈਲੀ ਹੋਈ ਹੈ। ਕੱਲੀ ਇਹੀ ਜਿਹਦੇ ਵਿੱਚ ਸਾਡੀ ਧਰਤੀ ਹੈ, ਚੰਦਰਮਾ ਹੈ, ਜਾਂ ਅਰਬਾਂ ਖਰਬਾਂ ਤਾਰੇ ਨੇ ਜਿਹੜੇ ਸਾਡੀ ਗਲੈਕਸੀ ਦੇ ਅੰਦਰ ਹੀ, ਇਹਨਾਂ ਦੀ ਕੋਈ ਗਿਣਤੀ ਮਿੰਤੀ ਨਹੀਂ। ਹਜ਼ਾਰਾਂ ਕਰੋੜ ਦੀ ਗਿਣਤੀ ਵਿੱਚ ਤਾਰੇ ਨੇ ਜਿਹੜੇ ਸਾਡੀ ਗਲੈਕਸੀ ਵਿੱਚ ਨੇ। ਫਿਰ ਇਸ ਤੋਂ ਵੱਧ 200 ਅਰਬ ਤੋਂ ਵੱਧ ਜਿਹੜੀਆਂ ਨੇ ਲਗਭਗ ਗਲੈਕਸੀਆਂ ਦਾ ਅੱਜ ਤੱਕ ਪਤਾ ਲੱਗ ਚੁੱਕਿਆ ਹੈ। ਮਤਲਬ ਕਿ ਇਸ ਤੋਂ ਵੱਡੀਆਂ ਵੱਡੀਆਂ ਹੋਰ ਵੀ ਆਕਾਸ਼ ਗੰਗਾ ਨੇ। ਪਾਤਾਲਾਂ ਪਾਤਾਲ, ਲੱਖ ਆਗਾਸਾਂ ਆਗਾਸ। ਮਹਾਰਾਜ ਸ਼ਾਇਦ ਇਸੇ ਹੀ ਆਕਾਸ਼ ਗੰਗਾ ਦਾ ਜ਼ਿਕਰ ਕਰਦੇ ਹੋਣ, ਜਿਵੇਂ ਆਕਾਸ਼ਾਂ ਦਾ ਮਹਾਰਾਜ ਜ਼ਿਕਰ ਕਰਦੇ ਨੇ, ਜਿਵੇਂ ਉਹਨਾਂ ਸਮਿਆਂ 'ਚ ਵੀ 7 ਪਾਤਾਲ ਤੇ 7 ਆਕਾਸ਼ ਮੰਨੇ ਜਾਂਦੇ ਸਨ। ਤੇ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਲੱਖਾਂ ਦਾ ਜ਼ਿਕਰ ਕਰਤਾ, ਕਹਿੰਦੇ ਉਦੋਂ ਵੀ ਅਗਾਂਹ ਕੋਈ ਗਿਣਤੀ ਮਿੰਤੀ ਹੋਈ ਨਹੀਂ। ਤੇ ਸਾਇੰਸ ਤੇ ਅੱਜ ਵੀ ਅੱਜ ਕਹਿ ਰਹੀ ਹੈ ਨਾ ਕਿ 200 ਅਰਬ ਤੋਂ ਵੱਧ ਲਗਭਗ ਜਿਹੜੀਆਂ ਨੇ ਉਹ ਆਕਾਸ਼ ਗੰਗਾ ਦਾ ਪਤਾ ਲੱਗ ਚੁੱਕਿਆ ਹੈ। ਤੇ ਉਦੋਂ ਵੱਡਾ ਪਤਾ ਨਹੀਂ ਕਿੰਨਾ ਕੁ ਬ੍ਰਹਿਮੰਡ ਹੈ ਅਜੇ ਤੇ ਉਹ ਥੋੜਾ ਜਿਹਾ ਹਿੱਸਾ ਦਿਸਦਾ ਜੋ ਅਸੀਂ ਵੇਖ ਰਹੇ ਹਾਂ, ਜਾਂ ਜੋ ਉਪਕਰਨਾਂ ਦੇ ਨਾਲ ਵੇਖਿਆ ਜਾ ਸਕਿਆ ਜਾਂ ਖੋਜਿਆ ਜਾ ਸਕਿਆ। ਉਸ ਤੋਂ ਕਈ ਗੁਣਾ ਜ਼ਿਆਦਾ, ਹਜ਼ਾਰਾਂ ਗੁਣਾ ਜ਼ਿਆਦਾ ਹੋ ਸਕਦਾ ਹੈ ਬ੍ਰਹਿਮੰਡ ਦਾ ਉਹ ਹਿੱਸਾ ਜੋ ਹਜੇ ਵੇਖਿਆ ਹੀ ਨਹੀਂ ਗਿਆ, ਜਿੰਨਾ ਤੱਕ ਉਪਕਰਨਾਂ ਦੀ ਹਜੇ ਤੱਕ ਪਹੁੰਚ ਹੀ ਨਹੀਂ, ਜਿੰਨੇ ਬਾਰੇ ਅਜੇ ਤੱਕ ਜਾਣਿਆ ਹੀ ਨਹੀਂ ਜਾ ਸਕਦਾ। ਤਾਂ ਹੀ ਮਹਾਰਾਜ ਨੇ ਕਹਿ ਦਿੱਤਾ ਨਾ, ਅਗੰਮ ਅਗੰਮ ਅਸੰਖ ਲੋ, ਜਿੱਥੋਂ ਤੱਕ ਬੰਦੇ ਦੀ ਪਹੁੰਚ ਵੀ ਨਹੀਂ ਹੋ ਸਕਦੀ, ਵੀ ਇਹ ਬ੍ਰਹਿਮੰਡ ਇੰਨਾ ਵੱਡਾ ਹੋ ਸਕਦਾ ਹੈ। ਇਹ ਬ੍ਰਹਿਮੰਡ ਇੰਨਾ ਵੱਡਾ ਹੈ। ਮੈਂ ਬੇਨਤੀ ਕਰ ਰਿਹਾ ਸੀ ਆਪ ਜੀ ਦੇ ਚਰਨਾਂ 'ਚ ਵੀ ਪ੍ਰਕਾਸ਼ ਦੀ ਕਿਰਨ ਇੱਕ ਸੈਕਿੰਡ 'ਚ 3 ਲੱਖ ਕਿਲੋਮੀਟਰ ਕੱਢਦੀ ਹੈ। ਇੱਕ ਸਾਲ 'ਚੋਂ ਜਿੰਨਾ ਸਫ਼ਰ ਕੱਢੇਗੀ ਉਹਨੂੰ ਕਿਹਾ ਜਾਂਦਾ ਲਾਈਟ ਈਅਰ। ਜਿਹੜੀ ਸਾਡੀ ਇੱਕ ਇਹ ਆਕਾਸ਼ ਗੰਗਾ ਹੈ ਨਾ, ਜਿਹਦੇ 'ਚ ਸਾਡੀ ਧਰਤੀ ਹੈ, ਇਹ 1 ਲੱਖ ਲਾਈਟ ਈਅਰ 'ਚ ਫੈਲੀ ਹੋਈ ਹੈ। ਇਹਦੀ ਕੋਈ ਗਿਣਤੀ ਮਿੰਤੀ ਨਹੀਂ। ਹੁਣ ਇਹਦੇ ਕਿਲੋਮੀਟਰ ਜੋੜਨ ਜਾਓ ਹਾਂ ਤੁਸੀਂ, ਜੇ 1 ਲਾਈਟ ਈਅਰ ਵਿੱਚ 9.46 ਟ੍ਰਿਲੀਅਨ ਕਿਲੋਮੀਟਰ ਬਣਦੇ ਨੇ, ਫਿਰ 1 ਲੱਖ ਲਾਈਟ ਈਅਰ ਵਿੱਚ ਕਿੰਨੇ ਬਣਨਗੇ? ਮਤਲਬ ਬੰਦੇ ਦੀ ਜਿਹੜੀ ਗਿਣਤੀ ਮਿੰਤੀ ਹੈ ਨਾ, ਜੋ ਬੰਦੇ ਦੇ ਅੰਦਾਜ਼ੇ ਨੇ ਜਾਂ ਬੰਦੇ ਦੀ ਜਿਹੜੀ ਬੁੱਧੀ ਹੈ, ਉਹ ਬੜੀ ਛੋਟੀ ਪੈ ਜਾਂਦੀ ਹੈ ਜਦੋਂ ਅਸੀਂ ਬ੍ਰਹਿਮੰਡ ਦੀ ਗੱਲ ਕਰਦੇ ਹਾਂ। ਕੁਛ ਵੀ ਨਹੀਂ। ਬੰਦੇ ਦੀ ਬੁੱਧੀ, ਬੰਦੇ ਦਾ ਗਿਆਨ, ਬੰਦੇ ਦੀਆਂ ਗਿਣਤੀਆਂ ਮਿੰਤੀਆਂ ਬੜੀਆਂ ਛੋਟੀਆਂ ਰਹਿ ਜਾਂਦੀਆਂ ਨੇ। ਸਾਡੇ ਕੋਲ ਜ਼ੀਰੋਆਂ ਮੁੱਕ ਜਾਣਗੀਆਂ। ਇੱਕ ਅਸੀਂ ਜੇ ਗਲੈਕਸੀ ਦੇ ਕਿਲੋਮੀਟਰਾਂ ਦੀ ਗੱਲ ਕਰੀਏ, ਆਪਣੇ ਵਾਲੀ ਆਕਾਸ਼ ਗੰਗਾ ਦੀ ਹੋਈ ਜੇ ਗੱਲ ਕਰ ਲਈਏ, ਤੇ ਫਿਰ ਸਾਇੰਸ ਕਹਿੰਦੀ ਹੈ ਜਿੱਥੋਂ ਜੋ ਹੁਣ ਤੱਕ ਖੋਜ ਹੋ ਸਕੀ ਹੈ, ਬਾਕੀ ਤੇ ਪਤਾ ਨਹੀਂ ਵੀ ਬ੍ਰਹਿਮੰਡ ਕਿੰਨਾ ਕੁ ਵੱਡਾ ਹੈ, ਜਿੱਥੋਂ ਤੱਕ ਹੁਣ ਤੱਕ ਸਮਝਿਆ ਜਾ ਸਕਿਆ ਹੈ
ਕਿ 93 ਅਰਬ ਲਾਈਟ ਈਅਰ ਦੇ ਵਿੱਚ ਇਹ ਬ੍ਰਹਿਮੰਡ ਫੈਲਿਆ ਹੋਇਆ ਹੈ। ਇਹ ਹਾਲੇ ਇੱਥੋਂ ਤੱਕ ਹੀ ਜਿਹੜੀ ਆ ਪਹੁੰਚ ਹੋ ਸਕੀ ਹੈ ਜਾਂ ਸਮਝਿਆ ਜਾ ਸਕਿਆ। ਬਾਕੀ ਤਾਂ ਬਹੁਤ ਜ਼ਿਆਦਾ ਇਸ ਤੋਂ ਵੀ ਪਤਾ ਨਹੀਂ, ਹਜ਼ਾਰਾਂ ਗੁਣਾ ਵੱਡਾ ਹੋ ਸਕਦਾ ਹੈ, ਜਿੱਥੋਂ ਤੱਕ ਅਜੇ ਸਮਝਿਆ ਹੀ ਨਹੀਂ ਜਾ ਸਕਿਆ। ਮਤਲਬ 93 ਅਰਬ ਲਾਈਟ ਈਅਰ ਦੇ ਵਿੱਚ ਜਿਹੜਾ ਪੂਰਾ ਬ੍ਰਹਿਮੰਡ ਸਾਇੰਸ ਕਹਿੰਦੀ ਹੈ ਫੈਲਿਆ ਹੋਇਆ। ਗੁਰਬਾਣੀ ਤੇ ਕਹਿੰਦੀ ਵੀ ਬੇਅੰਤ ਹੈ, ਉਹਦਾ ਕੋਈ ਅੰਤ ਹੀ ਨਹੀਂ। ਤੇ ਫਿਰ ਸੰਗਤ ਜੀ, ਜੇ ਇੱਕ ਪ੍ਰਕਾਸ਼ ਦੀ ਕਿਰਨ ਜੇ ਸਫ਼ਰ ਤੈਅ ਕਰਨ ਤੁਰੇ ਨਾ ਪੂਰੇ ਬ੍ਰਹਿਮੰਡ ਦਾ, ਇੱਕ ਪਾਸੇ ਤੋਂ ਲੈ ਕੇ ਦੂਜੇ ਪਾਸੇ ਤੱਕ ਸਾਇੰਸ ਦੇ ਮੁਤਾਬਕ, ਤੇ ਉਹਨੂੰ 93 ਅਰਬ ਸਾਲ ਲੱਗ ਜਾਣਗੇ ਇੱਕ ਪ੍ਰਕਾਸ਼ ਦੀ ਕਿਰਨ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਪਹੁੰਚਦਿਆਂ। ਇੱਕ ਪ੍ਰਕਾਸ਼ ਦੀ ਕਿਰਨ ਜਿਹੜੀ 1 ਸੈਕਿੰਡ ਦੇ ਵਿੱਚ 3 ਲੱਖ ਕਿਲੋਮੀਟਰ ਸਫ਼ਰ ਤੈਅ ਕਰ ਦਿੰਦੀ ਹੈ। ਮਤਲਬ ਕਿ ਸਭ ਤੋਂ ਤੇਜ਼, ਇਸ ਤੋਂ ਤੇਜ਼ ਹੋਰ ਕੀ ਹੋ ਸਕਦਾ ਹੈ ਵੀ 1 ਸੈਕਿੰਡ ਦੇ ਵਿੱਚ 3 ਲੱਖ ਕਿਲੋਮੀਟਰ ਕੱਢ ਦਿੰਦੀ ਹੈ ਇੱਕ ਪ੍ਰਕਾਸ਼ ਦੀ ਕਿਰਨ। ਤੇ ਜੇ ਉਹਨੂੰ ਵੀ ਇੱਕ ਬ੍ਰਹਿਮੰਡ ਤੋਂ ਇੱਕ ਸਾਈਡ ਤੋਂ ਲੈ ਕੇ ਦੂਜੇ ਪਾਸੇ ਤੱਕ ਜਾਣਾ ਪਏ ਨਾ, ਜਿੱਥੋਂ ਤੱਕ ਹੁਣ ਸਾਇੰਸ ਨੇ ਅੱਜ ਤੱਕ ਪਤਾ ਕੀਤਾ, ਬਾਕੀ ਤੇ ਬ੍ਰਹਿਮੰਡ ਦਾ ਪਤਾ ਹੀ ਨਹੀਂ ਉਹ ਕਿੰਨਾ ਕੁ ਵੱਡਾ ਹੈ। ਤੇ 93 ਅਰਬ ਲਾਈਟ ਈਅਰ ਦਾ ਜੇ ਉਹਨੂੰ ਵੀ ਸਫ਼ਰ ਤੈਅ ਕਰਨਾ ਪੈ ਜੇ ਤੇ 93 ਅਰਬ ਸਾਲ ਲੱਗ ਜਾਣੇ ਨੇ ਇੱਕ ਪ੍ਰਕਾਸ਼ ਦੀ ਕਿਰਨ ਨੂੰ ਇੱਕ ਪਾਸੇ ਤੋਂ ਲੈ ਕੇ ਦੂਜੇ ਪਾਸੇ ਤੱਕ ਪਹੁੰਚਦਿਆਂ। ਗੁਰੂ ਨਾਨਕ ਦੇਵ ਸਾਹਿਬ ਜੀ ਨੇ ਅਸੰਖ ਨਾਮ ਅਸੰਖ ਥਾਮ ਐਵੇਂ ਨਹੀਂ ਕਹਿ ਦਿੱਤਾ ਵੀ ਜਿੱਥੋਂ ਤੱਕ ਬੰਦੇ ਦੀ ਪਹੁੰਚ ਹੋ ਹੀ ਨਹੀਂ ਸਕਦੀ, ਇਹ ਬੁੱਧੀ ਛੋਟੀ ਪੈ ਜਾਂਦੀ ਹੈ, ਗਿਣਤੀਆਂ ਮਿੰਤੀਆਂ ਛੋਟੀਆਂ ਪੈ ਜਾਂਦੀਆਂ ਨੇ। ਨਾਨਕ ਕਥਨਾ ਕਰੜਾ ਸਾਰ, ਉਹਦੀ ਬੇਅੰਤਤਾਈ ਨੂੰ ਬਿਆਨ ਕਰਨਾ ਵੀ ਉਹ ਕਿੰਨਾ ਕੁ ਵੱਡਾ ਹੈ, ਉਹਦੀ ਕੁਦਰਤ ਕਿੰਨੀ ਕੁ ਵੱਡੀ ਹੈ। ਗੁਰੂ ਨਾਨਕ ਦੇਵ ਸਾਹਿਬ ਕਹਿੰਦੇ ਨੇ ਉਹ ਇੰਜ ਹੈ ਵੀ ਜਿਵੇਂ ਲੋਹਾ ਚਬਾਉਣਾ ਹੋਵੇ ਮੂੰਹ ਨਾਲ, ਵੀ ਚਬਾਇਆ ਹੀ ਨਹੀਂ ਜਾ ਸਕਦਾ, ਦੱਸਿਆ ਹੀ ਨਹੀਂ ਜਾ ਸਕਦਾ। ਸਾਡੀਆਂ ਭਾਸ਼ਾਵਾਂ, ਸਾਡੇ ਸ਼ਬਦ, ਸਾਡੀ ਜ਼ਬਾਨ ਛੋਟੀ ਰਹਿ ਜਾਂਦੀ ਹੈ। ਸਾਡਾ ਦਿਮਾਗ, ਸਾਡੀ ਬੁੱਧੀ ਔਰ ਸਾਡੀ ਜਿੰਨੀ ਵੀ ਅੱਜ ਤੱਕ ਦੀ ਨੌਲੇਜ, ਗਿਆਨ ਹੈ, ਸਭ ਛੋਟਾ ਰਹਿ ਜਾਂਦਾ ਹੈ ਜਦੋਂ ਅਸੀਂ ਬ੍ਰਹਿਮੰਡ ਦੇ ਵਿਸਥਾਰ ਦੀ ਗੱਲ ਕਰਦੇ ਹਾਂ। ਉਹ ਇੰਨਾ ਜ਼ਿਆਦਾ ਵੱਡਾ ਹੈ, ਬੰਦੇ ਦੀ ਸੋਚ ਤੋਂ ਵੀ ਕਿਤੇ ਬਾਹਰ ਦੀਆਂ ਗੱਲਾਂ ਨੇ। ਗੁਰੂ ਸਾਹਿਬ ਜੀ ਦਾ ਬਚਨ ਤੁਸੀਂ ਰੋਜ਼ ਜਪਜੀ ਸਾਹਿਬ ਵਿੱਚ ਪੜ੍ਹਦੇ ਨਹੀਂ? ਅੰਤ ਨਾ ਜਾਪੈ ਕੀਤਾ ਆਕਾਰ, ਅੰਤ ਨਾ ਜਾਪੈ ਪਾਰਾਵਾਰ। ਤੇ ਫਿਰ ਮਹਾਰਾਜ ਇਹ ਵੀ ਕਹਿੰਦੇ ਨੇ ਅੰਤ ਕਾਰਨ ਕੇਤੇ ਬਿਲਲਾਹੇ ਤਾਕੇ ਅੰਤ ਨਾ ਪਾਏ ਜਾਹੇ। ਵੀ ਉਹਦੇ ਆਕਾਰ ਦਾ ਉਹ ਕਿੰਨਾ ਬੇਅੰਤ ਹੈ, ਉਹਦਾ ਬ੍ਰਹਿਮੰਡ ਕਿੰਨਾ ਵੱਡਾ ਹੈ, ਉਹਦੀ ਕੁਦਰਤ ਕਿੰਨੀ ਵੱਡੀ ਹੈ। ਪਾਤਸ਼ਾਹ ਫਰਮਾਉਂਦੇ ਨੇ ਅੰਤ ਪਾਇਆ ਹੀ ਨਹੀਂ ਜਾ ਸਕਦਾ। ਤੁਸੀਂ ਉਹਦਾ ਅੰਤ ਨਹੀਂ ਪਾ ਸਕਦੇ, ਕੋਈ ਮਨੁੱਖ ਵੀ ਨਹੀਂ ਪਾ ਸਕਦਾ। ਮਨੁੱਖ ਤੇ ਛੱਡੋ, ਜਿਹੜੀ ਸਾਡੀ ਧਰਤੀ ਹੈ ਨਾ ਜਿਹਦੇ ਤੇ ਅਸੀਂ ਰਹਿੰਦੇ ਹਾਂ, ਇਹਦੇ ਬਾਰੇ ਸਾਇੰਸ ਵੀ ਇਹ ਗੱਲ ਕਹਿੰਦੀ ਹੈ ਵੀ ਉਹ ਇੰਜ ਹੈ ਜਿਵੇਂ ਕਿਸੇ ਰੇਗਿਸਤਾਨ ਦੇ ਇਲਾਕੇ ਦੇ ਵਿੱਚ ਤੁਸੀਂ ਜਾਓ, ਉੱਥੋਂ ਇੱਕ ਰੇਤ ਦਾ ਕਣ ਚੁੱਕ ਕੇ ਨਾ ਆਪਣੀ ਤਲੀ ਤੇ ਰੱਖ ਲਓ, ਤਲੀ ਤੇ ਰੱਖ ਲਓ ਇੱਕ ਰੇਤ ਦਾ ਕਣ। ਇੱਕ ਉਹ ਕਣ ਜਿਹੜਾ ਤੁਸੀਂ ਆਪਣੀ ਤਲੀ ਤੇ ਰੱਖਿਆ ਹੋਇਆ ਹੈ ਔਰ ਦੂਜੇ ਪਾਸੇ ਵਿਸ਼ਾਲ ਰੇਗਿਸਤਾਨ ਹੈ। ਐਵੇਂ ਸਾਡੀ ਧਰਤੀ ਹੈ, ਇੱਕ ਪਾਸੇ ਸਾਡੀ ਧਰਤੀ ਉਹ ਰੇਤ ਦਾ ਕਣ ਤੇ ਦੂਜੇ ਪਾਸੇ ਵਿਸ਼ਾਲ ਉਹ ਰੇਗਿਸਤਾਨ, ਇਹ ਪੂਰਾ ਬ੍ਰਹਿਮੰਡ ਜਿਹਦੇ 'ਚ ਅਰਬਾਂ ਖਰਬਾਂ ਦੀ ਗਿਣਤੀ ਤੋਂ ਵੀ ਜ਼ਿਆਦਾ ਤਾਰੇ, ਸੂਰਜ ਤੇ ਚੰਦਰਮਾ ਨੇ, ਜਿਹਦੇ 'ਚ ਸਾਡੀ ਧਰਤੀ ਇੱਕ ਰੇਤ ਦੇ ਕਣ ਜਿੱਡੀ ਹੈ ਤੇ ਉਹਦੇ ਉੱਤੇ ਇੱਕ ਮਨੁੱਖ ਦੀ ਬੁੱਧੀ ਔਰ ਇੱਕ ਮਨੁੱਖ ਆਪਣੇ ਆਪ ਵਿੱਚ ਕਿੰਨੀ ਕੁ ਵੱਡੀ ਗੱਲ ਹੋਏਗੀ ਤੁਸੀਂ ਸੋਚ ਸਕਦੇ ਹੋ। ਜਦੋਂ ਅਸੀਂ ਪੂਰੇ ਬ੍ਰਹਿਮੰਡ ਬਾਰੇ ਸੋਚਦੇ ਹਾਂ ਨਾ, ਗੱਲ ਕਰਦੇ ਹਾਂ ਜਾਂ ਗੁਰਬਾਣੀ 'ਚੋਂ ਪੜ੍ਹਦੇ ਹਾਂ ਜਾਂ ਸਾਇੰਸ ਦੀ ਨਜ਼ਰ ਤੋਂ ਵੀ ਵੇਖ ਲੈਂਦੇ ਹਾਂ, ਤੇ ਬੰਦੇ ਦੇ ਨਾ ਹੰਕਾਰ ਨੂੰ ਵੀ ਸੱਟ ਵੱਜਦੀ ਹੈ। ਬੰਦਾ ਕਿੰਨੇ ਵੱਡੇ ਵੱਡੇ ਦਾਅਵੇ ਕਰਦਾ, ਸੋਚਦਾ ਵੀ ਮੇਰੇ ਵਰਗਾ ਧਰਤੀ ਤੇ ਕੋਈ ਨਹੀਂ। ਪਰ ਜਦੋਂ ਅਸੀਂ ਪੂਰੇ ਬ੍ਰਹਿਮੰਡ ਦੀ ਗੱਲ ਕਰਦੇ ਹਾਂ, ਗੁਰਬਾਣੀ 'ਚੋਂ ਦਰਸ਼ਨ ਕਰਦੇ ਹਾਂ, ਤੇ ਫਿਰ ਬੰਦਾ ਵੇਖਦਾ ਵੀ ਮੈਂ ਤੇ ਕੁਝ ਵੀ ਨਹੀਂ। ਜਿਸ ਬ੍ਰਹਿਮੰਡ ਵਿੱਚ ਧਰਤੀ ਇੱਕ ਰੇਤ ਦੇ ਕਣ ਜਿੱਡੀ ਹੋ ਸਕਦੀ ਹੈ, ਉੱਥੇ ਰਹਿੰਦਾ ਹੋਇਆ ਮੇਰੇ ਵਰਗਾ ਇੱਕ ਆਮ ਜਿਹਾ ਇਨਸਾਨ, ਉਹਦੀ ਕਿੰਨੀ ਕੁ ਵੱਡੀ ਹੈਸੀਅਤ ਹੋ ਸਕਦੀ ਹੈ। ਉਹ ਤੇ ਕੁਛ ਵੀ ਨਹੀਂ ਹੈਗਾ। ਜੇ ਧਰਤੀ ਇੱਕ ਰੇਤ ਦੇ ਕਣ ਜਿੱਡੀ ਹੈ ਤੇ ਉਹਦੇ ਉੱਤੇ ਰਹਿੰਦੇ ਹੋਏ ਇੱਕ ਬੰਦੇ ਦੀ ਕਿੱਡੀ ਕੁ ਵੱਡੀ ਹੈਸੀਅਤ ਹੋਏਗੀ ਇਸ ਪੂਰੇ ਬ੍ਰਹਿਮੰਡ ਦੇ ਸਾਹਮਣੇ, ਇਸ ਕੁਦਰਤ ਦੇ ਸਾਹਮਣੇ, ਇਸ ਪ੍ਰਮਾਤਮਾ ਦੇ ਬਣਾਏ ਹੋਏ ਵਿਸ਼ਾਲ ਬ੍ਰਹਿਮੰਡ ਦੇ ਸਾਹਮਣੇ।